टक्कर ना रसिद टक्कर टक्कर फालतू का मेंटली हराश कर बेबुनियाद फालतू के दे, मेरे फादर ने गलत इल्जाम लगाने की जरूरत नहीं है जेड़ा जे तुसी माफिया बंद कर दो सरकार पर पंजाब सरकार माफिया बंद नहीं कर सकती क्योंकि जो माफिया आपके बंद चला रहे हैं आपके बंदे ही होंगे ने शहर के उत्ते जो बैठे होंगे उन्होंने अपने ही बंदे आ तो साड़ी सिक्ख्या ते वार साड़े इतिहास ते वार साड़े किसानी ते वार मैं लगता भी सारा कुछ मोदी पंजाब के खत्म कर देना चाहता मेरे पत्रकार वीर ने बड़ी तरीके का सवाल किया उन्होंने कहा कि डीजे वाली कुड़ी है तब जो तू दस ही दिता भी मगन मान तो तुम पता भी गर्व है तो चलो मैं कोई डीजे वाली कुड़ी मैं कोई उस आपत्ति नहीं है पर तुम उन्होंने इदा क्यों बोलिया मैं तो बेटी की उम्र तुम डीजे वाला शब्द एक लाल की तरह जिम्मे कह लो टोंट मार के कहना उस तरीके उन्होंने बोलिया तो लोगों को पता नहीं कि जड़ी डीजे वाली कुड़ियाँ वो अपने परिवार का पेट भरने लिए ये काम कर मजबूरी हो सकता नहीं देखो वो चीज कई चर्चा भी कर प्राइम मुद्दे देख रहे सारे देशवासियों मेरे वाले सत श्रीकाल मेरा नाम गुरप्रीत गिल जनशक्ति किसान सेल पंजाब और ग्राम पंचायत न्यू राजगुरु नगर के सारे वासियों और देशवासियों मैं दिवाली दियाँ और बंदी छोड़ देश दियाँ लख लख बधाई दिना और परमात्मा अगे बेनती करदा अरदास करदा कि साढ़े इस देश में परमात्मा सुख शांति बख्शे चढ़दी कला च रखे वाहेगुरू जी का खालसा श्री वाहेगुरू जी की जी सत श्रीकाल मैं अनमोल तो उम्मीद करती हाँ ठीक होंगे क्योंकि पंजाब के जोड़े हालात बने हुए ने सो इस माहौल सू असी ठीक महसूस करना बहुत औखा है क्योंकि जिहड़ियां हड़तालां ने सिर्फ किसान नहीं कर रहे सिख भी बेअदबी के मसले नूं लैके साडे धरने उत्ते बैठे ने गुरद्वारा साहिबान दे विच कि सानूं इनसाफ दिता जाए सानूं पता लगे कदों सानूं सरकारां ने इनसाफ देना जिहड़े साडे श्री गुरु ग्रंथ साहिब जी की बेअदबी हुई इत्थे नहीं गल कि कल्ले किसान धरने ते आ सिख धरने दे उत्ते आ साडी पंजाब यूनिवर्सिटी जिथों एम सी एम दे विच मैं पढ़ी हाँ वो पी यू दे अंडर आउंदा ते उत्थों दी सैनेट खत्म करन दी कोशिश की गई है खत्म कर दी गई है सो उन्होंने अपना वाइस चांसलर लाता मोदी ने सो साडी सिक्ख्या ते वार साडे इतिहास ते वार साडे किसानी ते वार मैनू लगता भी सारा कुछ मोदी पंजाब दे विचों खत्म कर देना चाहुंदा क्योंकि जे साडी पी यू पंजाब दी माण दी गल है कि पी यू साडे कोले आ लाहौर तो जिहड़ी असी पंजाब दे विच लैके आए वंड तो बाद ते अज सिक्ख्या प्रणाली उत्ते कब्जा करन दी को हो सकदा कि कलू यह इतिहास भी साडे सिक्खी इतिहास नूं उत्थों कढ़न दी कोशिश करन साडे क्रांतिकारियां दे इतिहास नूं उत्थों कढ़न दी कोशिश करन ते अपना शायद बीजेपी जां आर एस एस दीआं स्टोरीआं सानूं पढ़ाउणगे पंजाबीआं नूं जां इहनां दे होर मनसूबे की ने बेसिकली पंजाब नूं तंग करन दी कोशिश की जा रही है हराश करन दी कोशिश की जा रही है ते ए सब दे विच अज पंजाब दा बच्चा बजुर्ग मामा भैणा सब धरनिआं ते ने सिख धरने ते किसान धरने ते स्टूडेंट धरने ते असी हर वर्ग नाल खड़े हाँ साडी सिक्ख्या प्रणाली जिहड़ी किसानां दे नाल जोर शोर नाल पंजाब दा हर नौजवान लग्गिआ पर साडे पीयू दे नौजवान मुंडे कुड़ियां जिहड़े पढ़ चुके ने जां पढ़ रहे ने जां जिहड़े पढ़न बारे सोच रहे आ सारिआं नूं इस चीज़ उपर गौर करन दी लोड़ आ क्योंकि सिक्ख्या एक यूनिवर्सिटी दे विच देश दा भविख तैयार हुंदा यूनिवर्सिटी दे विच एक देश लई वधिया नागरिक तैयार हुंदा ते पंजाब यूनिवर्सिटी नूं सेंटर दे अंडर लै लिया जाणा एक बहुत वड्डी कब्जा करना मानसिकता ते नौजवानां दी मानसिकता नूं कैद करन दी कोशिश कीती जा रही है सो ये सारिया गल्लां हो रही ने असी जिथे भी पी यू दे मेरे वीर मेरिया भैणा मैनू कहणगियां पहुंचण दी मैं पहुंचूंगी प्लीज़ मैनू समा नोट करवा दिता जाए ते दूसरे नंबर उत्ते गल आपां कि जदों मैं बयान दिता एम एस पी दे उपर उते काफ़ी विवाद होया राजनीतिक पार्टियां नू काफ़ी ज़्यादा हरजनक लग्या जिहड़ियां 75-75 साल दे ज़्यादा बाद देश नू चलाउण दीआं गल्लां दावे कर रहे हो कहिंदे भी एड्डी वड्डी गल किवें हो सकदी है कि असीं अज पार्टी छड्ड दईए जां कांग्रेस पार्टी आम आदमी पार्टी नूं सत्ता फड़ाउंदी है ते पार्टी
ਕਿਵੇਂ 5 ਮਿੰਟਾਂ ਦੇ ਵਿੱਚ ਐਮਐਸਪੀ ਅਨਾਉਂਸ ਕਰ ਦੂਗੀ 5 ਮਿੰਟਾਂ ਦੇ ਵਿੱਚ ਐਮਐਸਪੀ ਅਨਾਉਂਸ ਹੋ ਸਕਦੀ ਸੋ ਇਸ ਗੱਲ ਤੇ ਮੈਂ ਥੋੜਾ ਜਿਹਾ ਕਲੈਰੀਫਿਕੇਸ਼ਨ ਦਿੰਦੀ ਆ ਜੇ ਮੈਂ ਗੱਲ ਬੋਲਣ ਜਾ ਰਹੀ ਆ ਮੈਂ ਉਹਨਾਂ ਲੀਡਰਾਂ ਨੂੰ ਦੱਸ ਦੇਣੀ ਆ ਕਿ ਇਹ ਗੱਲ ਸਿਰਫ ਮੈਨੂੰ ਨਹੀਂ ਪਤਾ ਇਹ ਗੱਲ ਪੰਜਾਬ ਦੇ ਬੱਚੇ ਬੱਚੇ ਨੂੰ ਨਹੀਂ ਕਹਿ ਸਕਦਾ ਜਿਹੜੀ ਨੌਜਵਾਨ ਪੀੜ੍ਹੀ ਆ ਸਾਰਿਆਂ ਨੂੰ ਪਤਾ ਇਹ ਮੈਂ ਨੌਜਵਾਨਾਂ ਦੀ ਆਵਾਜ਼ ਦੱਸ ਰਹੀ ਹਾਂ ਪੰਜਾਬ ਦੇ ਵਿੱਚ ਪੈਸਾ ਕਿਵੇਂ ਪੈਦਾ ਕੀਤਾ ਜਾ ਸਕਦਾ ਅੱਜ ਪੜ੍ਹੇ ਲਿਖੇ ਨੌਜਵਾਨਾਂ ਦੇ ਬਾਰੇ ਜਾਣਕਾਰੀ ਹੈ ਇਹ ਇਸ ਗੱਲ ਦੀ ਵਾਹੀ ਸਾਰੇ ਪੰਜਾਬ ਦਾ ਨੌਜਵਾਨ ਭਰ ਸਕਦਾ ਕੀ ਤੁਹਾਨੂੰ ਨਹੀਂ ਪਤਾ ਕਿ ਪੰਜਾਬ 'ਚ ਪੈਸਾ ਕਿੱਥੋਂ ਪੈਦਾ ਕੀਤਾ ਜਾ ਸਕਦਾ ਪਹਿਲੀ ਗੱਲ ਇਹ ਹੈ ਕਿ 1,60,000 ਕਰੋੜ ਰੁਪਈਆ ਤੇ ਸਾਡਾ ਬਜਟ ਆ ਵਿਧਾਨ ਸਭਾ ਦਾ ਵੱਧ ਵੀ ਤਾਂ ਸਕਦਾ ਸਰਕਾਰੀ ਖਜ਼ਾਨਾ ਇੱਥੇ ਹੀ ਕਿਉਂ ਖੜਿਆ ਦਿੱਲੀ ਦੇ ਵਿੱਚ 30,000 ਕਰੋੜ ਬਜਟ ਸੀ ਜਿਹੜਾ ਡਬਲ ਹੋ ਗਿਆ 60,000 ਕਰੋੜ ਹੋ ਗਿਆ ਕਿਉਂਕਿ ਸੱਚੀ ਨੀਤ ਨਾਲ ਉੱਥੇ ਸਰਕਾਰ ਚਲਾਈ ਜਾ ਰਹੀ ਹੈ ਕੇਜਰੀਵਾਲ ਜੀ ਦੁਆਰਾ ਦਿੱਲੀ ਦੇ ਵਿੱਚ 2 ਕਰੋੜ ਬੰਦਾ ਸਾਡੇ ਲਗਭਗ 2,70,00,000 ਬੰਦਾ ਪੰਜਾਬ ਦੇ ਵਿੱਚ ਸਾਡੇ ਕੋਲੇ ਬਜਟ ਡਬਲ ਹੈ 1,00,000 ਬਜਟ ਜ਼ਿਆਦਾ ਆ ਦਿੱਲੀ ਦੇ ਵਿੱਚ 60,000 ਦਾ ਬਜਟ ਹੈ 1,00,000 ਦਾ ਬਜਟ ਆ ਮਤਲਬ ਇਹ ਕੀ ਹੈ ਕਿ ਅਸੀਂ ਸਾਲ ਬਜਟ ਦੀ ਗੱਲ ਕਰੀਏ ਦਿੱਲੀ ਦੇ ਬੰਦੇ ਕਿਸੇ 30,000 ਰੁਪਈਏ ਆਉਂਦਾ 60,500 ਰੁਪਈਏ ਆਉਂਦਾ ਰੱਖ ਦਿਓ 60,500 ਰੁਪਈਏ ਆਉਂਦਾ ਤੇ ਉਸ ਹਿਸਾਬ ਦੇ ਨਾਲ ਦਿੱਲੀ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਸਿਹਤ ਸਹੂਲਤਾਂ ਸਕੂਲ ਜਿੰਨਾ ਬਿਜਲੀ ਸਾਰਾ ਕੁਝ ਮੁਫ਼ਤ ਵਾਂਗੂ ਆ ਵੱਡੇ ਵੱਡੇ 20-20 ਲੱਖ ਦੇ ਆਪਰੇਸ਼ਨ ਵੀ ਉੱਥੇ ਮੁਫ਼ਤ ਵਾਂਗੂ ਕਰ ਦਿੱਤੇ ਜਾਂਦੇ ਪਰ 60,500 ਇੱਕ ਦੇ ਪਿੱਛੇ ਪੈਸਾ ਆ ਰਿਹਾ ਸਾਡੇ ਫਿਰ ਵੀ ਜਿਹੜੀਆਂ ਸਹੂਲਤਾਂ ਮਾ ਤਰੱਕੀ ਆ ਉਹ ਰਾਹ ਤੇ ਨਹੀਂ ਹੈਗੀ ਪੰਜਾਬ ਦੇ ਵਿੱਚ ਅੱਛਾ ਇੱਥੇ ਗੱਲ ਖਤਮ ਨਹੀਂ ਹੁੰਦੀ ਚਲੋ 1,60,000 ਦਾ ਬਜਟ ਹੈ ਜਿਹੜਾ ਸਾਡੇ ਪੰਜਾਬ ਦੇ ਵਿੱਚ ਮਾਫੀਆ ਚੱਲ ਰਿਹਾ ਮਾਫੀਆ ਟਰਾਂਸਪੋਰਟ ਮਾਫੀਆ ਕੇਬਲ ਮਾਫੀਆ ਸਿਹਤ ਬਜਰੀ ਜਿਹੜਾ ਦੂਸਰਾ ਮਾਫੀਆ ਸ਼ਰਾਬ ਮਾਫੀਆ ਇਹ ਤੋਂ ਜਿਹੜਾ ਪੈਸਾ ਟੈਕਸ ਤੋਂ ਇਸ ਤੋਂ ਜਿਹੜਾ ਪੈਸਾ ਜਾਂਦਾ ਸਾਰੇ ਨੌਜਵਾਨ ਜਾਣਦੇ ਨੇ ਸਾਡੇ ਵੱਡੇ ਮੇਰੇ ਵੀ ਜਾਣਦੇ ਹੋਣਗੇ ਕਿ ਉਹਦਾ ਨਾ ਸਾਡਾ ਸਾਰੀ ਖਜ਼ਾਨਾ ਭਰਦਾ ਪਰ ਜਿਹੜਾ ਇਹ ਸਾਰੇ ਮਾਫੀਆ ਇਹਦਾ ਮਤਲਬ ਵੀ ਜਿਹੜਾ ਸਰਕਾਰ ਨੂੰ ਪੈਸਾ ਜਾਣਾ ਚਾਹੀਦਾ ਉਹ ਕੀ ਜਿਹੜੇ ਸਰਕਾਰ ਦੇ ਲਟੇਰੇ ਬੰਦਿਆਂ ਮਿਲੇ ਹੋਏ ਬੰਦੇ ਉਹ ਆਪਦੇ ਜੇਬਾਂ 'ਚ ਪਾ ਲੈਂਦੇ ਉਹ ਸਰਕਾਰੀ ਖਜ਼ਾਨੇ 'ਚ ਨਹੀਂ ਜਾਣ ਦਿੰਦੇ ਹੁਣ ਜਦੋਂ ਸਰਕਾਰੀ ਖਜ਼ਾਨੇ ਦਾ ਬਜਟ ਉੱਥੇ ਰਹਿ ਜਾਂਦਾ ਉੱਪਰੋਂ ਇਹ ਕਰਜ਼ਾ ਵੀ ਲੈ ਲੈਂਦੇ ਜਿਹਦੇ ਕਰਕੇ ਜਿਹੜਾ ਪੰਜਾਬ ਗਰੀਬੀ ਦੀ ਹਾਲਤ ਵੱਲ ਆ ਜੇ ਕਰਨਾਟਕ ਦੇ ਵਿੱਚ ਦੇਖੋ 500 ਠੇਕਾ ਹੈ 500 ਠੇਕੇ ਤੋਂ 30,000 ਕਰੋੜ ਦੀ ਆਮਦਨ ਆ 1,550 ਠੇਕਾ ਸਭ ਨਾਲ 90,000 ਕਰੋੜ ਦੀ ਆਮਦਨ ਹੋਣੀ ਚਾਹੀਦੀ ਹੁਣ ਜੇ 5,000 ਕਰੋੜ ਸਰਕਾਰੀ ਖਜ਼ਾਨੇ 'ਚ ਜਾ ਰਿਹਾ 50,000 ਕਰੋੜ ਚਲੋ ਉਹ ਵੀ ਜਦੋਂ ਆਪਾਂ 60,000 ਕਰੋੜ ਵੀ 60,000 ਕਰੋੜ ਘੱਟੋ ਘੱਟ 60,000 ਕਰੋੜ ਰੁਪਈਆ ਸਾਡੇ ਖਜ਼ਾਨੇ 'ਚ ਪੈਸਾ ਜਿਹੜਾ ਉਹ ਨਹੀਂ ਜਾ ਰਿਹਾ ਜੇ 60,000 ਕਰੋੜ ਰੁਪਈਆ ਜਾਊ 60,000 ਕਰੋੜ 'ਚ ਝੋਨੇ ਤੇ ਕਣਕ ਤੇ ਵੀ ਆਰਾਮ ਨਾਲ ਦਿੱਤੀ ਜਾ ਸਕਦੀ ਆ ਆਰਾਮ ਨਾਲ ਇਹ ਤੇ ਤੁਹਾਡੀ ਸ਼ਰਾਬ 'ਚੋਂ ਜਿਹੜਾ ਸ਼ੇਰ ਵਿੱਚੋਂ ਮੁਨਾਫਾ ਨਿਕਲ ਕੇ ਸਰਕਾਰੀ ਖਜ਼ਾਨਾ ਭਰਦਾ ਇੱਥੋਂ ਹੀ ਹੋ ਜਾਣਾ ਤੁਹਾਨੂੰ ਸਰਕਾਰੀ ਖਜ਼ਾਨਾ ਜਿਹੜੇ ਕੁਛ ਲੀਡਰ ਪੰਜਾਬ ਕਹਿ ਰਹੇ ਨੇ ਕਿ ਬਾਕੀ ਸਰਕਾਰੀ ਮੁਲਾਜ਼ਮਾਂ ਦੀਆਂ ਸਿੱਖਿਆ ਸਿਹਤ ਇਹ ਤਾਂ ਚਲੋ ਸਰਕਾਰ 1,60,000 ਕਰੋੜ ਬਜਟ 'ਚੋਂ ਨਿਕਲ ਜੂਗਾ ਚਲੋ ਜਿਹੜਾ ਜੇ ਤੁਸੀਂ ਮਾਫੀਆ ਬੰਦ ਕਰ ਦਿਓ ਪੰਜਾਬ ਸਰਕਾਰ ਪਰ ਪੰਜਾਬ ਸਰਕਾਰ ਮਾਫੀਆ ਬੰਦ ਨਹੀਂ ਕਰ ਸਕਦੀ ਬਹੁਤ ਤਾਂ ਨਹੀਂ ਕਰ ਸਕਦੀ ਕਿਉਂਕਿ ਜਿਹੜਾ ਮਾਫੀਆ ਉਹ ਆਪਦੇ ਬੰਦੇ ਦੇ ਵਿੱਚ ਚਲਾ ਰਹੇ ਨੇ ਆਪਦੇ ਬੰਦੇ ਹੀ ਹੁੰਦੇ ਨੇ ਵਿੱਚੋਂ ਸ਼ਹਿਰ ਦੇ ਉੱਤੇ ਜਿਹੜੇ ਬੈਠੇ ਹੁੰਦੇ ਨੇ ਉਹਨਾਂ ਦੇ ਆਪਣੇ ਹੀ ਬੰਦੇ ਆ ਹੁਣ ਉਹਨਾਂ ਦੀ ਛੇੜ ਪੰਗੇ ਪਾਉਣਗੇ ਉਹ ਬਿਆਨ ਦੇਣਗੇ ਜਿਵੇਂ ਪਿੱਛੇ ਜੇ ਇੱਕ ਸਮਗਲਰ ਫੜਿਆ ਰਾਣੂ ਪਿੰਡ ਦਾ ਉਹ ਕਹਿ ਰਹੇ ਵੀ ਵਿੱਚ ਹੀ ਉਹਨਾਂ ਨੇ ਕਾਂਗਰਸ ਲਪੇਟ ਲਈ ਵਿੱਚ ਹੀ ਉਹਨੇ ਅਕਾਲੀ ਦਲ ਲਪੇਟ ਲਿਆ ਸੋ ਜੇ ਹੁਣ ਇਹ ਮਾਫੀਆ ਬੰਦ ਕਰਨਗੇ ਮਾਫੀਆ ਇਹਨਾਂ ਆਪਦੇ ਹੀ ਵਿੱਚੋਂ ਢਿੱਡ ਭਰਦੇ ਨੇ ਮਾਫੀਆ ਤੋਂ ਇਕੱਲੀ ਸ਼ਰਾਬ ਤੋਂ ਜੇ ਤੁਸੀਂ ਲਗਭਗ 60,000 ਰੁਪਈਆ ਕੱਢ ਸਕਦੇ ਹੋ ਤਾਂ ਰੇਤ ਮਾਫੀਆ ਤੋਂ 1,000 ਕਰੋੜ ਹੋਰ ਕੱਢ ਸਕਦੇ ਹੋ ਤਾਂ ਤੁਸੀਂ ਕੇਬਲ ਮਾਫੀਆ ਤੋਂ ਕਿੰਨੇ ਸਾਡੀਆਂ ਰੋਡਵੇਜ਼ ਬੱਸਾਂ ਵੀ ਬੰਦ ਕਰਤੀਆਂ ਤੁਸੀਂ ਰੋਡਵੇਜ਼ ਦੀਆਂ ਬੱਸਾਂ ਆਪਦੀਆਂ ਪ੍ਰਾਈਵੇਟ ਬੱਸਾਂ ਤੋਂ ਸਾਰੀਆਂ ਰਕਾਬਾਂ ਆਪਦੀਆਂ ਕਿੰਨੀਆਂ ਏਸੀ ਬੱਸਾਂ ਚੱਲਦੀਆਂ ਕਿਉਂਕਿ ਸਾਡੀ ਰੋਡਵੇਜ਼ ਬੱਸ ਖਾਸ ਹਾਲਤ 'ਚ ਕਿਉਂ ਆ ਕਿਉਂਕਿ ਉਹਦਾ ਪੈਸਾ ਲੋਕ ਆਪਣੇ ਸਰਕਾਰੀ ਖਜ਼ਾਨੇ 'ਚ ਜਾਂਦਾ ਸਰਕਾਰੀ ਖਜ਼ਾਨੇ ਵਾਲਾ ਪੈਸਾ ਤੁਹਾਡੇ 'ਤੇ ਲੱਗਦਾ ਸੋ ਲੱਖਾਂ ਕਰੋੜਾਂ ਰੁਪਈਆ ਜੇ ਹੁਣ ਦੇਖੋ ਐਮਐਸਪੀ ਅਸੀਂ ਕਿਵੇਂ ਦੇ ਸਕਦੇ ਕਿਉਂਕਿ ਜਦੋਂ ਅਨੁਸਾਰ ਮਾਫੀ ਬੰਦ ਕੀਤੇ ਮਾਫੀ ਨੂੰ ਨੱਥ ਪਾਈ ਮਾਫੀ ਵਾਲਾ ਪੈਸੇ ਨਾਲ ਸਰਕਾਰੀ ਖਜ਼ਾਨਾ ਭਰਨਾ 60,000-70,000 ਕਰੋੜ ਲਾ ਲਓ ਚਲੋ ਜ਼ਿਆਦਾ ਲਾ ਲੈਂਦੇ ਹਾਂ ਦੂਜੀਆਂ ਫਸਲਾਂ 'ਤੇ ਵੀ ਐਮਐਸਪੀ ਦਿੱਤੀ ਜਾਊ ਕਿਉਂਕਿ ਜਦੋਂ ਆਪਾਂ ਦਾਲਾਂ ਨੂੰ ਪ੍ਰਮੋਟ ਕੀਤਾ ਸਬਜ਼ੀ ਨੂੰ ਵੀ ਬੀਜਿਆ ਤਾਂ ਕਿ ਜਿਹੜਾ ਕਣਕ
ਝੋਨੇ ਵਾਲਾ ਰਕਬਾ ਥੋੜਾ ਜਿਹਾ ਘੱਟ ਜੂਗਾ, ਉਹਦੇ 'ਚ ਆਪਾਂ ਦਾਲਾਂ ਜ਼ਿਆਦਾ ਬੀਜਾਂਗੇ, ਨਾਲ ਹੋਰ ਨਾਲ ਸਬਜ਼ੀਆਂ ਬੀਜਾਂਗੇ, ਤਾਂ 70-80 ਹਜ਼ਾਰ ਕਰੋੜ ਦੇ ਵਿੱਚ ਲਗਭਗ ਪੰਜਾਬ ਫਸਲਾਂ MSP ਦਿੱਤੀ ਜਾ ਸਕਦੀ ਹੈ। ਮਾਫੀਆ 'ਚੋਂ ਨਿਕਲੇ ਹੋਣੀ, ਨਹੀਂ ਮਾਫੀਆ ਮਤ ਨਹੀਂ ਕਰ ਸਕਦੇ। ਜਦੋਂ ਇੱਥੇ ਸਾਡੇ ਕੋਲ ਸਰਕਾਰ ਆ ਗਈ, ਪ੍ਰਸ਼ਾਸਨ ਹੱਥ 'ਚ ਆਇਆ, ਤਾਂ ਅਸੀਂ ਮਾਫੀਏ ਨੂੰ ਨਜਿੱਠਾਂਗੇ। ਮਾਫੀਆ ਵਾਲਾ ਪੈਸਾ ਜੇ ਅਸੀਂ ਮਾਰਕਫੈਡ ਨੂੰ ਦੇ ਦਈਏ, ਮਾਰਕਫੈਡ ਨੂੰ 1,70,000 ਕਰੋੜ ਰੁਪਇਆ ਦੇਤਾ ਉਹਨੇ, ਹਰ ਸਾਲ ਉਸੇ ਨਾਲ ਖਰੀਦੀ ਜਾਣਾ, ਉਸੇ ਨਾਲ ਵੇਚੀ ਜਾਣਾ, ਜ਼ਿਆਦਾ ਮੁਨਾਫਾ ਕਰਕੇ ਦੇਣਾ। ਸੋ ਮਾਰਕਫੈਡ ਨੂੰ ਪਹਿਲਾਂ ਝੂਠ ਹੈ ਨਹੀਂ, ਉਹਨੂੰ ਕਹਿੰਦੇ ਵੀ ਤੂੰ ਇੰਨੀ ਫਸਲ ਹੀ ਚੱਕਣੀ ਹੈ। ਸੋ ਪੈਸਾ ਪੈਦਾ ਕਰਨ ਦੇ ਜਦੋਂ ਖੇਤੀ ਬੇਸਡ ਇੱਥੇ ਇੰਡਸਟਰੀ ਚਲਾਈ ਗਈ, ਖੇਤੀ ਬੇਸਡ ਕੰਮ ਕੀਤੇ ਗਏ, ਬਹੁਤ ਕੁਛ ਉਸਾਰੂ ਤਰੀਕੇ ਨਾਲ ਜਿਹੜੀਆਂ ਫਸਲਾਂ ਦੀ ਬਿਜਾਈ ਹੋਈ, ਵਧੀਆ ਬੀਜ ਆਇਆ, ਫਸਲ ਝਾੜ ਵਧਿਆ, ਔਰ ਜਿਹੜੀਆਂ ਹੁਣ ਮੱਧ ਪ੍ਰਦੇਸ਼ ਤੁਸੀਂ ਕਣਕ ਚੱਕੀ ਤੋਂ ਮੰਗਵਾ ਰਹੇ ਹੋ ਜੇ ਸੂਬਿਆਂ ਦੇ ਉੱਤੋਂ, ਔਰਗੈਨਿਕ ਸਾਡੇ ਵੀ ਬੀਜੀ ਜਾ ਸਕਦੀ ਹੈ, ਲੋਕ ਬਾਹਰਲੀਆਂ ਸਾਡਾ ਪੰਜਾਬ ਦਾ ਸਾਰੀ ਦੁਨੀਆਂ ਨੂੰ ਕਣਕ ਦਿੰਦਾ ਤੇ ਅਸੀਂ ਬਾਹਰੋਂ ਮੰਗਵਾ ਰਹੇ ਹਾਂ, ਕਿਉਂਕਿ ਸਾਡੇ ਬੀ ਖਰਾਬ ਨੇ, ਬੀ ਦੇ ਆਪਦਾ ਬੀ ਬਣਦੀ ਉਹ ਨਹੀਂ ਵੀ ਪ੍ਰੋਵਾਈਡ ਨਹੀਂ ਕੀਤਾ ਜਾਂਦਾ, ਜਿਹਦੇ ਕਰਕੇ ਫਸਲ ਕਮਜ਼ੋਰ ਆ ਤੇ ਕਣਕ ਦੀ ਜਿਹੜੀ ਕੁਆਲਿਟੀ ਆ ਉਹ ਮਾੜੀ, ਝੋਨੇ ਦੀ ਕੁਆਲਿਟੀ ਮਾੜੀ ਆ। ਠੀਕ ਹੈ, ਇਹ ਸਾਰੀਆਂ ਚੀਜ਼ਾਂ ਸੁਧਾਰਨ ਦੀ ਲੋੜ ਆ, ਇਹ ਚੀਜ਼ਾਂ ਸੁਧਰਨਗੀਆਂ ਤੇ ਸਮਾਜ ਦੇ ਵਿੱਚ ਬਹੁਤ ਬਦਲਾਅ ਆਊਗਾ। MSP ਦਿੱਤੀ ਜਾ ਸਕਦੀ ਹੈ, MSP ਤੇ ਤੁਹਾਨੂੰ ਮੈਂ ਕੱਲ ਵੀ ਕਿਹਾ ਸੀ ਛੋਟੀ ਗੱਲ ਆ, ਬਹੁਤ ਕੁਛ ਦਿੱਤਾ ਜਾ ਸਕਦਾ ਹੈ। ਤੇ ਰਹੀ ਗੱਲ ਇਹ ਹੈ ਕਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜਿੰਨੇ ਨਾਲ ਲਾਈਵ ਜੁੜੇ ਹੋਏ ਆ। ਦੂਜੀ ਗੱਲ, ਇੱਕ ਪੰਜਾਬ ਦੇ ਲੀਡਰ ਕੱਲ ਬੋਲ ਰਹੇ ਸੀਗੇ ਕਿ ਅਨਮੋਲ ਗਗਨ ਮਾਨ, ਮੇਰੇ ਪੱਤਰਕਾਰ ਵੀਰ ਨੇ ਬੜੀ ਵਧੀਆ ਤਰੀਕੇ ਨਾਲ ਸਵਾਲ ਕੀਤਾ, ਉਹਨਾਂ ਨੇ ਕਿਹਾ ਕਿ ਅਨਮੋਲ ਮਾਨ DJ ਵਾਲੀ ਕੁੜੀ ਹੈ, ਕੋਈ ਜਦੋਂ ਤੁਹਾਨੂੰ ਦੱਸ ਹੀ ਦਿੱਤਾ ਵੀ ਅਨਮੋਲ ਗਗਨ ਮਾਨ, ਤਾਂ ਤੁਹਾਨੂੰ ਪਤਾ ਵੀ ਉਹ ਗਾਇਕਾ ਹੈ, ਤੇ ਚਲੋ ਮੈਨੂੰ ਕੋਈ DJ ਵਾਲੀ ਕੁੜੀ, ਮੈਨੂੰ ਕੋਈ ਉਸ 'ਚ ਆਪੱਤੀ ਨਹੀਂ ਹੈ, ਪਰ ਤੁਸੀਂ ਉਹਨੂੰ ਇੱਦਾਂ ਕਿਉਂ ਬੋਲਿਆ? ਮੈਂ ਤੁਹਾਡੀ ਬੇਟੀ ਦੀ ਉਮਰ, ਤੁਸੀਂ DJ ਵਾਲਾ ਸ਼ਬਦ ਇੱਕ ਗਾਲ ਦੀ ਤਰ੍ਹਾਂ ਜਿਵੇਂ ਇੱਕ ਕਹਿ ਲਓ ਟੌਂਟ ਮਾਰ ਕੇ ਕਹਿਣਾ, ਉਸ ਤਰੀਕੇ ਉਹਨਾਂ ਨੇ ਬੋਲਿਆ, ਤੁਹਾਨੂੰ ਲੋਕਾਂ ਨੂੰ ਵੀ ਪਤਾ। ਪਰ ਕਿ ਜਿਹੜੀਆਂ DJ ਵਾਲੀਆਂ ਕੁੜੀਆਂ ਉਹ ਆਪਣੇ ਪਰਿਵਾਰ ਦਾ ਪੇਟ ਭਰਨ ਲਈ ਇਹ ਕੰਮ ਕਰਦੀਆਂ, ਉਹਨਾਂ ਦੀ ਮਜਬੂਰੀ ਹੋ ਸਕਦਾ ਦੇਖੋ ਉਹ ਚੀਜ਼ ਕਈ ਚਾਰ ਵੀ ਕਰਦੀਆਂ, ਤੇ ਕਿੱਡੀ ਵੱਡੀ ਸਾਡੇ ਜਿਹੜੀ ਆਪਦੇ ਮਾਂ ਬਾਪ ਦਾ ਢਿੱਡ ਭਰਨ ਲਈ ਕਿੰਨੀ ਇੰਡਸਟਰੀ DJ ਦੇ ਵਿੱਚ ਕੰਮ ਕਰ ਰਹੀ ਹੈ, ਤੁਸੀਂ ਉਹਨਾਂ ਨੂੰ ਇਸ ਤਰੀਕੇ ਸੰਬੋਧਨ ਕਰਨਾ। ਔਰਤ ਇੱਕ ਔਰਤਾਂ ਦਾ ਕੱਦ ਬਾਬਾ ਨਾਨਕ ਜੀ ਨੇ ਕਿਹਾ ਕਿ ਸੋ ਮੰਦਾ ਕੀ ਜਿੱਤ ਜਾਂਦਾ ਜਾਣ, ਸੋ ਔਰਤਾਂ ਦਾ ਰੁਤਬਾ ਹਮੇਸ਼ਾ ਪੰਜਾਬੀਆਂ ਨੇ ਬਹੁਤ ਵੱਡਾ ਰੱਖਿਆ। ਤੇ DJ ਮੈਂ ਤਹਿ ਦਿਲੋਂ ਸਤਿਕਾਰ ਕਰਦੀ ਹਾਂ ਮੇਰੀਆਂ ਭੈਣਾਂ ਦਾ, ਜਿੰਨੇ ਮੁੰਡੇ ਨੇ ਜਾਂ ਕੁੜੀਆਂ ਨੇ, ਕਿਉਂਕਿ ਮੈਨੂੰ ਪਤਾ ਵੀ ਤੁਸੀਂ ਬਹੁਤ ਸਟਰਗਲ ਕਰਦੇ ਆ, ਬਹੁਤ ਔਖੇ ਹੋ ਗਏ, ਤੁਸੀਂ ਆਪਣੇ ਪਰਿਵਾਰ ਦਾ ਢਿੱਡ ਭਰਨ ਲਈ ਕੁਛ ਬਣਨ ਦੇ ਲਈ, ਕਿਉਂਕਿ ਪੰਜਾਬ ਚ ਰੁਜ਼ਗਾਰ ਹੈ ਨੀ। ਤੁਹਾਨੂੰ ਮੇਰੇ ਉਹਨਾਂ ਨੂੰ ਲੀਡਰ ਸਾਹਿਬਾਨ ਨੂੰ ਬੇਨਤੀ ਕਰਦੀ ਹਾਂ ਕਿ ਤੁਹਾਨੂੰ ਬਲਕਿ ਇਹਨਾਂ ਨੂੰ ਦਲਦਲ ਚੋਂ ਕੱਢਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਜਿਹੜੇ ਲੋਕ ਇਹ 'ਚ ਚਾਹ ਕੇ ਨਹੀਂ ਆਏ, ਮਜਬੂਰੀ 'ਚ ਆਏ ਹੋਏ ਨੇ, ਤੇ ਉਹਨਾਂ ਨੂੰ ਕੋਈ ਰੁਜ਼ਗਾਰ ਦਿਵਾਉਣ ਲਈ ਨਾਰਾ ਹੋਕਾ ਲਾਉਣਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਤੇ ਲੋਕ ਕਿਵੇਂ ਨਾ ਕਰਕੇ ਕੰਮ ਕਰ ਰਹੇ। ਜਿਵੇਂ ਵੀ ਅਸੀਂ ਲੋਕ ਆ ਜਿਹੜੇ ਉਹਨਾਂ ਨੂੰ ਵਿਆਹ ਦੇ ਵਿੱਚ ਲਾਉਂਦੇ, ਅਸੀਂ ਲੋਕ ਦੇਖਦੇ ਹਾਂ, ਤੇ ਮੈਂ ਤੇ ਬਹੁਤ ਸਤਿਕਾਰ ਕਰਦੀ ਹਾਂ ਹਮੇਸ਼ਾ DJ ਵਾਲੀਆਂ ਵਿਚਾਰੀਆਂ, ਜਿਹੜੀਆਂ ਕੁੜੀਆਂ ਨੇ ਕਈ ਵਾਰੀ ਇਹਨਾਂ ਨੇ ਗੋਲੀ ਖਾਧੀ ਹੈ, ਕਿੰਨਾ ਕਰਕੇ ਜਿਹੜੇ ਸ਼ਰਾਬੀ ਲੋਕਾਂ ਦੇ ਕਿੰਨੀਆਂ ਕੁੜੀਆਂ ਦੀ ਮੌਤ ਦੀਆਂ ਗੋਲੀ ਚੱਲ ਜਾਂਦੀ ਹੈ ਕਈ ਵਾਰੀ ਪੀ ਕੇ ਉੱਥੇ। ਸੋ ਕਿੰਨੀ ਇਹੋ ਸੰਘਰਸ਼ ਭਰੀ ਜ਼ਿੰਦਗੀ ਆ, ਇਹ ਨਹੀਂ ਉਹਨਾਂ ਨਾਲ ਕੋਈ ਸਲੂਕ ਕਰਦਾ, ਸੋ ਵਾਹਿਗੁਰੂ ਪਤਾ ਨਹੀਂ ਰੱਬ ਜਾਣਦਾ ਵੀ ਉਹ ਕੁੜੀਆਂ ਦੀ ਕਿੱਡੀ ਮਜਬੂਰੀ ਹੁੰਦੀ ਹੋਣੀ। ਸੋ ਮੈਨੂੰ ਤਾਂ ਇਹ ਜੀ ਕੋਈ ਪ੍ਰੋਬਲਮ ਨਹੀਂ ਹੈਗੀ, ਉਹਨੂੰ ਇਸ ਤਰੀਕੇ ਟੌਂਟ ਮਾਰ ਕੇ ਕਹਿਣਾ ਇੱਕ ਸਰਦਾਰ ਬੰਦੇ ਨੂੰ ਸੋਭਾ ਨਹੀਂ ਦਿੰਦਾ, ਕਿਉਂਕਿ ਪਾਕਿਸਤਾਨ ਮਿਲੀ ਹੈ, ਇਤਿਹਾਸ ਬਹੁਤ ਵੱਡਾ, ਤੇ ਸ਼ਹੀਦ ਵੀ ਹੋਈਆਂ, ਕ੍ਰਾਂਤੀਕਾਰੀਆਂ ਹੋਈਆਂ, ਸਿੱਖ ਗੁਰੂ ਸਾਹਿਬਾਨ ਵੀ ਜਿਹੜੀਆਂ ਸ਼ਹੀਦੀਆਂ ਇਸ ਚੀਜ਼ ਦੇ ਹੀ ਹੋਈਆਂ। ਸੋ ਇਦਾਂ ਦੇ ਸ਼ਬਦਾਵਲੇ, ਕਿਉਂਕਿ ਅਸੀਂ ਉਹ ਆ ਜਿਹਨਾਂ ਕਤਲੇਆਮਾਂ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਦੀ ਲੁੱਟੀ ਗਈ, ਫਿਰ ਵੀ ਆਪਣੇ ਦੁਸ਼ਮਣਾਂ ਦੀਆਂ ਧੀਆਂ ਦੀ ਵੀ ਇੱਜ਼ਤ, ਸਾਡੇ ਪੁਰਖਿਆਂ ਨੇ ਦੁਸ਼ਮਣਾਂ ਦੇ ਧੀਆਂ ਦੀ ਇੱਜ਼ਤਾਂ ਦੀ ਰਖਵਾਲੀ ਕੀਤੀ ਆ, ਅਸੀਂ ਧੀਆਂ ਦੀ ਇੱਜ਼ਤ ਬਚਾਉਣ ਵਾਲੇ ਹਾਂ, ਅਸੀਂ ਧੀਆਂ ਦੀ ਇੱਜ਼ਤ ਕਰਨ ਵਾਲੇ ਹਾਂ, ਬੇਸ਼ੱਕ ਉਹ ਦੁਸ਼ਮਣ ਦੀ ਧੀ ਕਿਉਂ ਨਾ ਹੋਵੇ, ਫਿਰ ਜਿਹੜੀ ਸਾਡੀ ਆਪਣੀ ਪੰਜਾਬ ਦੀ ਧੀਆਂ, ਚਾਹੇ ਉਹ DJ ਤੇ ਕੁੜੀ ਕਰ ਰਹੀ ਹੈ, ਚਾਹੇ ਮੁੰਡਾ ਕੰਮ ਕਰ ਰਿਹਾ, ਅਸੀਂ ਇਹ ਕਹਿਣ ਕਿ ਉਹ DJ ਵਾਲੀ ਕੁੜੀ, ਇਹਦਾ ਮਤਲਬ ਦੇਖੋ DJ ਵਾਲੀ ਕੁੜੀ ਕੋਈ ਮਾੜੀ ਕੋਈ ਗੱਲ ਨਹੀਂ, ਕਿ ਪਰਮਾਤਮਾ ਮੈਨੂੰ ਕਿਸ ਕੰਮ ਲਾ ਦਿੰਦਾ। ਜੇ ਕੋਈ ਗਾਇਕਾ ਉਹ ਐਕਟਰ ਦੀ ਹੋ ਸਕਦਾ, ਜਿਹੜਾ ਇਕੱਲਾ ਐਕਟਰ ਹੈ ਉਹ ਗਾਇਕ ਨਹੀਂ ਹੋ ਸਕਦਾ, ਤੇ DJ ਵਾਲਾ ਕਰਦੀ ਗਾਉਣ ਵਾਲਾ ਨਹੀਂ ਹੋ ਸਕਦਾ। ਸੋ ਹਰ ਕੰਮ ਤੁਸੀਂ ਕੀਤਾ ਕੰਮ ਨੂੰ, ਸੋ ਹਰ ਕੰਮ ਅਲੱਗ ਹੈ। ਠੀਕ ਜੀ, ਗਾਇਕ ਨੇ ਗਾਇਕੀ ਰਹਿਣਾ, ਅਰਦਾਸ ਮਾਨ ਜੀ ਗਾਇਕ ਸੀ, ਸੁਰਿੰਦਰ ਕੌਰ ਜੀ ਵੀ ਗਾਇਕ ਸੀ,
ਜਗਮੋਹਨ ਕੌਰ ਜੀ ਵੀ ਗਾਇਕ ਸੀ ਸਾਡੇ ਜੇ ਕਲਾਕਾਰ ਆ ਤੁਸੀਂ ਉਹਨਾਂ ਨੂੰ ਜੇ ਕਹੋਗੇ ਉਹ ਜਗਮੋਹਨ ਕੌਰ ਇੱਦਾਂ ਤੁਸੀਂ ਸੰਬੋਧਨ ਕਰੋਗੇ ਤੇ ਪੂਰੇ ਪੂਰੇ ਤੁਸੀਂ ਨਜ਼ਰੀਆ ਆਪਣਾ ਰਹੇ ਹੋ ਸੋ ਉਹਨਾਂ ਦਾ ਕੰਮ ਗਾਇਕੀ ਸੀ ਜਿਹੜੇ ਸਾਡੇ ਬਹੁਤ ਬਾਕਮਾਲ ਸਾਡੀ ਕੁੜੀਆਂ ਨੇ ਜਿਹੜੀਆਂ ਡੀਜੇ ਤੇ ਵੀ ਪਰਫਾਰਮ ਕਰਦੀਆਂ ਮੈਂ ਸਤਿਕਾਰ ਕਰਦੀ ਹਾਂ ਸਾਰਿਆਂ ਦਾ ਤੇ ਜੇ ਤੁਹਾਨੂੰ ਲੱਗਦਾ ਵੀ ਉਹ ਕੰਮ ਚੰਗਾ ਨਹੀਂ ਤਾਂ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰੋ ਉਹਨਾਂ ਨੂੰ ਰੁਜ਼ਗਾਰ ਦਿਓ ਉਹਨਾਂ ਦੇ ਪਰਿਵਾਰ ਦਾ ਢਿੱਡ ਭਰੇ ਇਸ ਚੀਜ਼ ਲਈ ਨਾਰਾ ਲਾਓ ਔਰਤਾਂ ਲਈ ਆਪਣਾ ਨਜ਼ਰੀਆ ਬਦਲੋ ਮੈਂ ਲੀਡਰ ਜੀ ਨੂੰ ਬੇਨਤੀ ਕਰਦੀ ਹਾਂ ਜੇ ਤੁਹਾਨੂੰ ਕਿਉਂਕਿ ਜਦੋਂ ਔਰਤ ਅੱਗੇ ਵੱਧਦੀ ਹੈ ਅੱਜ ਔਰਤਾਂ ਨੂੰ ਹੌਸਲਾ ਮੈਂ ਪੋਲੀਟੀਕਲ ਲਾਈਨ ਦੇ ਵਿੱਚ ਤਾਂ ਤੁਹਾਨੂੰ ਮੈਨੂੰ ਲੱਗਦਾ ਵੀ ਇਹ ਕੁੜੀ ਜਦੋਂ ਕੋਈ ਪੋਲੀਟੀਕਲ ਲਾਈਨ ਚ ਆਉਂਦੀ ਹੈ ਬਹੁਤ ਇਹ ਜਿਹੇ ਸਮਾਜ ਹੈ ਜਿਹੜਾ ਨਹੀਂ ਬਰਦਾਸ਼ਤ ਕਰਦਾ ਵੀ ਕੁੜੀਆਂ ਕਿਉਂ ਅੱਗੇ ਹੋ ਰਹੀਆਂ ਨੇ ਐਂਡ ਮੈਨੂੰ ਵੀ ਮੇਰੇ ਆਉਣਾ ਸ਼ਾਇਦ ਬਹੁਤ ਕੁੜੀਆਂ ਚ ਹੌਸਲਾ ਅਫਜ਼ਾਈ ਉਹਨਾਂ ਨੂੰ ਲੱਗਣਾ ਵੀ ਨੌਜਵਾਨਾਂ ਦੇ ਵਿੱਚ ਕਦੇ ਕਿਸੇ ਚੀਜ਼ ਚ ਫਰਕ ਹੀ ਨਹੀਂ ਕੀਤਾ ਅਸੀਂ ਇੱਕ ਵਿਚਾਰਧਾਰਾ ਕੁੜੀ ਮੁੰਡੇ ਦੇ ਚੱਕਰ ਚ ਨਹੀਂ ਆ ਮੈਂ ਇੱਕ ਵਿਚਾਰਧਾਰਾ ਲੈ ਕੇ ਆਈ ਹਾਂ ਤੇ ਆਪਣੇ ਪੰਜਾਬ ਨੂੰ ਬਚਾਉਣਾ ਚਾਹੁੰਦੀ ਹਾਂ ਰੱਬ ਜਾਣਦਾ ਵਾਹਿਗੁਰੂ ਜਾਣਦਾ ਵੀ ਮੈਂ ਕਿੰਨੀ ਸੱਚ ਰਹੀ ਗੱਲ ਤੁਸੀਂ ਪਰਿਵਾਰ ਉੱਤੇ ਟਿੱਪਣੀਆਂ ਕਰਦੇ ਪਏ ਹੋ ਮੇਰੇ ਫਾਦਰ ਸਾਹਿਬ ਉੱਤੇ ਟਿੱਪਣੀਆਂ ਕਰਦੇ ਪਏ ਹੋ ਮੇਰੇ ਫਾਦਰ ਸਾਹਿਬ ਮੇਰੇ ਲਈ ਆਈਡੀਅਲ ਨੇ ਮੈਂ ਉਹਨਾਂ ਨੂੰ ਰੂਪ ਮੰਨਦਾਰੀ ਦੀਆਂ ਮਿਸਾਲਾਂ ਮੈਂ ਬਚਪਨ ਤੋਂ ਉਹਨਾਂ ਬਾਰੇ ਸੁਣੀ ਨੇ ਤੇ ਜੇ ਬੰਦੇ ਨੇ ਜੇ ਤੁਸੀਂ ਕਹਿ ਰਹੇ ਹੋ ਥੋੜਾ ਰੁਪਿਆਂ ਦਾ ਇਹ ਵੋ ਲੈਣਾ ਕਿਉਂਕਿ ਅੱਜ ਮੈਂ ਰਾਜਨੀਤੀ ਚ ਆ ਗਈ ਤਾਂ ਤੁਸੀਂ ਪਰਿਵਾਰ ਨੂੰ ਮਾਰਕੀਟ ਕਰ ਲਾਂਗੇ ਕਿ ਕਿਸੇ ਨਾ ਕਿਸੇ ਤਰੀਕੇ ਕੁੜੀ ਨੂੰ ਥੱਲੇ ਲੈ ਕੇ ਆ ਜਾਂਦੇ ਪੋਲਾਂ ਖੁੱਲ ਰਹੀ ਹੈ ਸਾਰਿਆਂ ਦੀ ਮੇਰੇ ਫਾਦਰ ਸਾਹਿਬ ਨੇ ਹਮੇਸ਼ਾ ਸੱਚ ਨਾਲ ਚੱਲੇ ਨੇ ਐਮਰਜੈਂਸੀ ਵੇਲੇ ਸਟੂਡੈਂਟਾਂ ਦੇ ਹੱਕਾਂ ਲਈ ਗਰੀਬਾਂ ਦੇ ਹੱਕਾਂ ਲਈ ਲੜਦੇ ਹੋਏ ਉਹਨਾਂ ਨੇ 2 ਸਾਲ ਬਠਿੰਡਾ ਜੇਲ੍ਹ ਕੱਟੀ ਐਮਰਜੈਂਸੀ ਦੇ ਟਾਈਮ ਤੇ ਜੇ ਕੋਈ ਬੰਦੇ ਨੇ ਇਹੋ ਜਿਹੇ ਘਪਲੇ ਕੀਤੇ ਹੋਣ ਉਹਨਾਂ ਦੇ ਸਿਰ ਕੋਈ ਪੁਲਿਸ ਇਨਕੁਆਇਰੀ ਉੱਠਦੇ ਹੁੰਦੇ ਨੇ ਬਾਈ ਜੀ ਤੁਸੀਂ ਪਲੀਜ਼ ਉਹ ਕੋਈ ਨਾ ਕੋਈ ਚੀਜ਼ ਜ਼ਰੂਰ ਪੇਸ਼ ਕਰੋ ਜੇ ਤੁਹਾਨੂੰ ਕੋਈ ਦਿੱਕਤ ਹੈ ਕਿਉਂਕਿ ਇਸ ਤਰੀਕੇ ਬੇਬੁਨਿਆਦ ਇਲਜ਼ਾਮ ਲਏ ਕਿਸੇ ਦੇ ਪਰਿਵਾਰ ਉੱਤੇ ਉਹ ਮੈਂਟਲੀ ਹਰਾਸਮੈਂਟ ਹੈ ਤੁਸੀਂ ਮਾਣਹਾਨੀ ਬੇਫਾਲਤੂ ਬੇਵਜ੍ਹਾ ਕਰ ਰਹੇ ਹੋ ਇਹਨਾਂ ਚੀਜ਼ਾਂ 'ਚ ਕੋਈ ਤੁਹਾਡੇ ਬੇਸ ਹੈ ਨਹੀਂ ਠੀਕ ਹੈ ਪਰਸਨਲ ਅਟੈਕ ਮੈਂ ਵੀ ਕਰ ਸਕਦੀ ਹਾਂ ਕਿ ਤੁਹਾਡੇ ਕੀ ਕੀ ਇਲਜ਼ਾਮ ਲੱਗੇ ਹੋਏ ਤੁਹਾਨੂੰ ਪੰਜਾਬ ਦੇ ਕਿਹੋ ਜਿਹੇ ਇਲਜ਼ਾਮ ਦਾ ਸੰਗੀਨ ਲੱਗੇ ਹੋਏ ਆ ਪਰ ਮੈਂ ਸਿਰਫ ਰਾਜਨੀਤਿਕ ਤੌਰ ਤੇ ਗੱਲ ਕਰਦੀਆਂ ਜੋ ਹਾਂ ਵੀ ਪਰਸਨਲ ਅਟੈਕ ਕਰਨ ਦੇ ਵਿੱਚ ਯਕੀਨ ਨਹੀਂ ਕਰਦੀ ਤੇ ਖੈਰ ਮੈਨੂੰ ਕਿਸੇ ਚੀਜ਼ ਦੀ ਇਸ ਚੀਜ਼ ਤੇ ਦੱਸਣ ਦੀ ਲੋੜ ਨਹੀਂ ਆ ਟੱਕਰ ਨਾਲ ਸਿੱਧੇ ਟੱਕਰ ਨਾਲ ਟੱਕਰ ਫਾਲਤੂ ਦਾ ਮੈਂਟਲੀ ਹਰਾਸ਼ ਕਰਨ ਦੀ ਜਾਂ ਬੇਬੁਨਿਆਦ ਫਾਲਤੂ ਕਿਤੇ ਮੇਰੇ ਫਾਦਰ ਤੇ ਇਹ ਬੁਨਿਆਦ ਗਲਤ ਇਲਜ਼ਾਮ ਲਾਉਣ ਦੀ ਲੋੜ ਨਹੀਂ ਆ ਇਹਨਾਂ ਚੀਜ਼ਾਂ ਨਾਲ ਕੁਛ ਨਹੀਂ ਹੋਣਾ ਸਾਡੀ ਆਵਾਜ਼ ਨਹੀਂ ਦਬਣੀ ਅਸੀਂ ਬੁਲੰਦਰ ਹਾਂ ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਥ ਦਿਓਗੇ ਸਾਡੇ ਬਜ਼ੁਰਗ ਮੈਨੂੰ ਆਸ਼ੀਰਵਾਦ ਦੇਣਗੇ ਮੈਂ ਹਮੇਸ਼ਾ ਹੀ ਆਪਣੀ ਆਵਾਜ਼ ਬੁਲੰਦ ਕਰਾਂਗੀ ਇੱਦਾਂ ਹੀ ਰੱਖਾਂਗੀ ਹਰ ਕੀਮਤ ਉੱਤੇ ਰੱਖਾਂਗੀ ਬਸ ਤੁਹਾਡੇ ਸਾਰਿਆਂ ਦਾ ਸਾਥ ਦੀ ਲੋੜ ਹੈ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਸਾਰਿਆਂ ਤੇ ਮਿਹਰ ਬਣਾਈ ਰੱਖੇ।